तो उन्हें भी बताना चला कि जिस वे इस हुकूमत ने कैबिनेट पश्तों स्कूल लेवल से लाजमी जुबान करा देता तो उसी कैबिनेट मीटिंग इस नाचीज ने आ चुका और एक तजवीज पेश की कि बजाय तुसी इत लिखो कि पश्तों को स्कूलों में लाजमी जुबान करार दिया जा रहा है तो उसी पश्तो की जगह मादरी जुबान का लफ्ज लिखो और उस तरह ही हुआ जो नोटिफिकेशन है उसी मादरी जुबान का लफ्ज है। साढ़े सूबे इनको दूसरी बड़ी जुबान है पश्तो को लगा और तुसी देखो कि जिथे इनको बोलने वाले रहते उथे बारो लोग आके आबाद हुए पेशावर की मिसाल तुम भी देना अंदरून शहर की गल करना मेरा मेरे मामे चूंकि शहर च रहते खास जंगीरपुरी के अंदर रहते असी जो बहुत छोटे हैं मैं तुम्हें गल करना मेरा ख्याल है कोई सत्तवीं अठवंजे की गल है मैं सत अठ साल असी तो जो जाने हैं तो टोटल कम्युनिकेशन जी वो इनको चुंदी अजीब किस्म की रवायत आई थोड़े कार अच्छी चीज़ पकी है तुमने हमसाए के कार भेजी हमसाए के कारो प्लेट खाली वापस नहीं आई उन्हें कुछ पा के भेजा तुम वापस घर के कोठे से आम तौर पर कम्युनिकेशन होती ना दे कारण कई घर मैंने देखा कि दो घर दरम्यान एक बारी या खिड़की खोल के ते वो आपस खौती जिसले मर्द लोग चले जावन कमाते तो आपस उन्होंने तलक आया नजमा लिखी गई हूँ मैं इतने सईद पारस को कहा कि भाई तू इनको थी कोई चीज़ भी सुना कहते मैंने सुनाई है और जो भी इस महफिल होंगी है सईद पारस नाते असी जो भी आपस बैठने थे वो जहर गल है कि उर्दू हन तो भजन हन तो बतने कि जुबान मगर एक चीज़ असी इनको सुनना जड़ा वो लाजमी समझना कि एक चीज़ महफिल मुकम्मल नहीं होंगी कि इनको की गल ना की जाए उन इनको वैरी कर दिए फर्क है डेरे से इनको फर्क है कुआड़ दी फर्क है पेशावर दी फर्क है अजारे दी बिल्कुल वखरी मैं कई दफा तुमने गल की थी कि इनको दे कई कई ऐसे लफ्ज हैं जड़े शायद पेशावर च रहने वाले इनको बोलने ना सुने हो मसलन अजारे च कमीज नू या कुर्ते नू पेरनी कहते हैं पेरनी बटन नू बीड़ा कहते हैं हूँ तुसी पश्तो तुसी पंजाबी और इनको तक और इनको तो उन्होंने दसा कि तुसी तो शुरू कलकत्ते तक लोग तुसी चले जाओ इनको और कोई जुबान समझन नहीं समझन इनको समझ दें वो पंजाबी अगर तू कवे के फिर की होएगा तो इनको क्या सो वाद के उसे जो कई लोग इनको बोलते हैं तो जिसले वो फिर कहते हैं तो मैं समझ जाना कि प्योर इनको नहीं बोलते वत कैसे तो इनको बन सी फिर कैसे तो इनको किस तरह बनती बन ही नहीं सकती और फिर तुमने भी दसा कि मजाक का और लतीफे का भी बड़ा तलक ने इनको ना एक लतीफा तुम्हें सुनाना इनको लतीफा एक बंदा ट्रेन में सफर करता पे
ਤੇ ਪੂਰੀ ਬਰਥ ਤੇ ਲੇਟ ਹੋਇਆ ਹੋਰ ਕਿਸੇ ਨੇ ਬੈਠੇ ਦਿੰਦੇ ਲੱਤਾਂ ਉੱਚੀ ਕੀਤੀਆਂ ਤਕੀਆ ਸਿਰ ਥੱਲੇ ਰੱਖਿਆ ਉਹ ਸਟੇਸ਼ਨ ਆਇਆ ਬੰਦਾ ਉੱਤੇ ਚੜਿਆ ਉਹਨੇ ਕਿਹਾ ਜੀ ਕਿ ਥੋੜ੍ਹੀ ਜਗ੍ਹਾ ਮੈਨੂੰ ਵੀ ਦੇ ਦਿਉ ਉਸਦੀਆਂ ਚੌਧਰੀ ਅਰਮੁਛਣ ਅਤੇ ਮੁੱਛਾਂ ਯਾਦ ਰੱਖਿਆ ਤੁਹਾਨੂੰ ਨਹੀਂ ਪਤਾ ਮੈਂ ਕੌਣ ਹਾਂ ਉਹ ਕਹਿੰਦਾ ਜੀ ਦੂਸਰੇ ਸਟੇਸ਼ਨ 'ਤੇ ਫਿਰ ਇੱਕ ਬੰਦਾ ਆਇਆ ਤੁਹਾਨੂੰ ਕਹਿੰਦਾ ਤੁਹਾਨੂੰ ਨਹੀਂ ਪਤਾ ਮੈਂ ਕੌਣ ਅਗਲੇ ਸਟੇਸ਼ਨ 'ਤੇ ਚੇਅਰਮੈਨ ਸਾਹਿਬ ਕੋਲ ਸਾਡੇ ਨਾਲ ਦਾ ਚੜ ਗਿਆ ਉੱਥੇ ਉਹਨੇ ਕਿਹਾ ਜੀ ਕੋਈ ਜਗ੍ਹਾ ਮੈਨੂੰ ਵੀ ਦੇ ਦਿਉ ਬੈਠਣ ਵਾਸਤੇ ਵਾਏ ਤੁਹਾਨੂੰ ਨਹੀਂ ਪਤਾ ਮੈਂ ਕੌਣ ਉਹ ਕਹਿੰਦਾ ਕੌਣ ਹੈ ਤੂੰ ਕਹਿੰਦਾ ਮੈਂ ਬਿਮਾਰ ਹਾਂ ਅੱਛਾ ਹੁਣ ਠੇਠ ਹਿੰਦਕੋ ਦੀ ਅਗਰ ਗੱਲ ਕੀਤੀ ਜਾਵੇ ਤੇ ਤੁਸੀਂ ਜ਼ਰਾ ਅਲਫਾਜ਼ ਤੇ ਹੋਰ ਕਰਨਾ ਜ਼ੋਰ ਅਦਾਇਗੀ ਤੇ ਜ਼ਰਾ ਹੋਰ ਕਰਨਾ ਕਿਉਂਕਿ ਇਸ ਤਰੀਕੇ ਦੀ ਗੱਲ ਕਰਦੇ ਹਾਂ ਬਾਰਿਸ਼ ਹੁੰਦੀ ਪਈ ਹੈ ਹੁਣ ਬਾਰਿਸ਼ ਨੂੰ ਬਾਰਿਸ਼ ਤਾਂ ਨਹੀਂ ਕਹਿੰਦਾ ਮੀਂਹ ਕਿਹਾ ਸੀ ਦਫ਼ਤਰ ਜਿਸ ਲੇਟ ਪਹੁੰਚਿਆ ਅਤੇ ਨਾਲ ਦੇ ਬੱਲੇ ਨੂੰ ਪੁੱਛਿਆ ਉਹਨੇ ਯਾਰ ਤੂੰ ਕਿੱਥੇ ਰਹਿ ਗਿਆ ਲੇਟ ਕਿਉਂ ਆਇਆ ਕਹਿੰਦਾ ਕਿ ਪੁੱਛਣਾ ਲਾਲੇ ਸਵੇਰੇ ਜੁਠਾ ਵਾਂ ਸਖਤ ਮੀਂਹ ਨਾ ਰਸ਼ਕਾ ਅਤੇ ਨਾ ਲਾਰੀ ਰਿਕਸ਼ਾ ਨਹੀਂ ਕਿਹਾ ਰਸ਼ਕਾ ਨਾ ਲਾਰੀ ਜਿਸ ਨੂੰ ਸਿਨਮਾ ਨੂੰ ਬੇਸਕੋਪ ਕਹਿੰਦੇ ਉਹਨੇ ਨਹੀਂ ਕਹਿੰਦੇ ਕਹਿੰਦੇ ਨਾ ਰਸ਼ਕਾ ਨਾ ਲਾਰੀ ਸਖਤ ਮੁਸੀਬਤ 'ਚ ਜਾ ਅਤੇ ਕਹਿ ਕੇ ਤੇ ਦਰਖਤ 'ਤੇ ਚੜ ਗਿਆ ਅਤੇ ਕਹਿੰਦੇ ਦਰਖਤੋ ਦਰਖਤ ਕਿ ਦਰਖਤੋ ਦਰਖਤ ਕਿ ਸਿੱਧਾ ਜੇ ਹੁਣ ਇਹ ਪੀਪਲ ਤੋਤਣਾ ਤੇ ਦਫ਼ਤਰ 'ਚ ਪਹੁੰਚ ਗਿਆ ਨਾ ਜਿਸ ਵੇਲੇ ਕਿ ਤੁਸੀਂ ਉਹ ਲਾਲਾ ਫਿਦੋ ਦੀ ਗੱਲਾਂ ਦੀ ਹੋਰ ਬੜੇ ਪ੍ਰੋਗਰਾਮ ਹੈ ਔਰ ਬੜੇ ਹਿਸਾਬ ਕਿਤਾਬ ਆਇਆ ਪਰ ਦੇਖਣੇ 'ਚ ਹੈ ਕਿ ਆਹਿਸਤਾ ਆਹਿਸਤਾ ਇਨਕੋ ਦੀ ਜਗ੍ਹਾ ਪਸ਼ਤੋ ਨੇ ਲੈ ਲਿੱਤੀ ਜਾਂ ਇਨਕੋ ਦੀ ਜਗ੍ਹਾ ਉਰਦੂ ਨੇ ਲੈ ਲਿੱਤੀ ਘਰ 'ਚ ਜਿਸ ਦਾ ਮਾਂ ਪਿਓ ਮਾਦਰੀ ਜ਼ੁਬਾਨ ਹਿੰਦਕੋ ਹੈ ਅਤੇ ਉਰਦੂ 'ਚ ਮੈਂ ਬੋਲਦੇ ਨੇ ਅਤੇ ਬੱਚੇ ਨੇ ਤਾਂ ਉਰਦੂ ਹੀ ਬੋਲਣੀ ਹੈ ਇਹ ਹਿੰਦਕੋ ਬੋਰਡ ਦੀ ਕਮਾਲ ਹੈ ਔਰ ਇਹ ਸਿਹਰਾ ਇਹਨਾਂ ਦੇ ਸਿਰ 'ਤੇ ਹੈ ਕਿ ਇਹਨਾਂ ਨੇ ਹਿੰਦਕੋ ਨੂੰ ਖਤਮ ਉਹਨਾਂ ਨੇ ਨਹੀਂ ਦਿੱਤਾ ਔਰ ਹਿੰਦਕੋ ਨੂੰ ਬਚਾ ਲਿੱਤਾ ਵਰਨਾ ਅਗਲੀ ਪੁਸ਼ਤ ਕਿਲੋ ਬਾਅਦ ਜਿਹੜਾ ਤੇ ਹਿੰਦਕੋ ਚੰਦ ਹੀ ਲੋਕ ਬੋਲਦੇ ਜਿਹੜੇ ਪੁਰਾਣੇ ਹੁੰਦੇ ਅਤੇ ਬਾਕੀ ਹੁਣ ਸਾਡੇ ਘਰਾਂ ਤੁਸੀਂ ਦੇਖ ਲਓ ਉਰਦੂ ਪੇ ਬੋਲਦੇ ਇਨਕੋ ਦੇ ਡਰਾਮੇ ਨਹੀਂ ਬਣਦੇ ਪਏ ਇਨਕੋ ਦੀ ਫਿਲਮ ਨਹੀਂ ਬਣਦੀ ਟੀਵੀ ਦੇ ਉੱਤੇ ਬੱਤੀ ਇਨਕੋ ਤੋਂ ਕਿੰਨਾ ਟਾਈਮ ਦਿੱਤਾ ਜਾਂਦਾ ਉਹ ਨਹੀਂ ਪਤਾ ਮਗਰ ਜਿੰਨੀ ਵੀ ਇਲਾਕਾਈ ਜ਼ੁਬਾਨਾਂ ਜੇ ਤੂੰ ਸਿੰਧੀ ਬੋਲਦੇ ਹੋ ਤੁਸੀਂ ਪੰਜਾਬੀ ਬੋਲਦੇ ਪਏ ਹੋ ਤੁਸੀਂ ਬਲੋਚੀ ਬੋਲਦੇ ਪਏ ਹੋ ਉੱਥੇ ਇਨਕੋ ਨੂੰ ਵੀ ਇੰਨਾ ਟਾਈਮ ਦਿੱਤਾ ਜਾਵੇ ਔਰ ਜਿਸ ਵਕਤ ਤੁਹਾਨੂੰ ਮੈਨੂੰ ਕਿਹਾ ਕਿ ਇਨਕੋ ਇਸ ਕਿਸਮ ਦੀ ਜ਼ੁਬਾਨ ਹੈ ਕਿ ਇਹ ਇਜ਼ ਅ ਡਾਇਲੈਕਟ ਫਰਕ ਹੈ ਜਿਸ ਤਰ੍ਹਾਂ ਇੱਥੇ ਜਿਹੜਾ ਪਸ਼ਤੋ ਬੋਲੇ ਵਾਲਾ ਆਦਮੀ ਹੈ ਮਗਰ ਵਜ਼ੀਰਿਸਤਾਨ ਦੀ ਜਾਂ ਬੰਨੂ ਦੀ ਪਸ਼ਤੋ ਸੁਣੇ ਤਾਂ ਸ਼ਾਇਦ ਉਹਨੂੰ ਸਮਝ ਹੀ ਨਾ ਪਵੇ ਇਸ ਵਾਸਤੇ ਇਨਕੋ ਦੀ ਵੀ ਡਾਇਲੈਕਟ ਫਰਕ ਹੈ ਅਲਫਾਜ਼ ਫਰਕ ਹੈ ਤੁਸੀਂ ਕਹਿੰਦੇ ਉੱਤੇ ਜਾ ਸਾਂ ਉਹ ਕਹਿੰਦੇ ਬਰੇਂ ਗੈਸਾਂ ਤੁਸੀਂ ਕਹਿੰਦੇ ਮੈਂ ਥੱਲੇ ਜਾਣਾ ਪਿਆ ਉਹ ਕਹਿੰਦੇ ਮੈਂ ਤਰੇ ਗੈਸਾਂ ਕਿਧਰੇ ਵੈਸਾ ਕਹਿੰਦੇ ਨੇ ਕਿਤੇ ਗੈਸਾਂ ਕਹਿੰਦੇ ਨੇ ਵੈਸਾ ਜਿਹੜੇ ਕੈਂਬਲਪੁਰ ਦੇ ਨਾਲ ਦੇ ਜ਼ਿੱਤ ਲੱਗੇ ਅਟਕ ਲਓ ਜਿਸ ਤਰ੍ਹਾਂ ਲੰਘ ਜਾਓ ਉਹ ਤੋਂ ਸਾਰੇ ਚਲੇ ਜਾਓ ਅਤੇ ਬਿਲਕੁਲ ਹੀ ਫਰਕ ਹੈ ਜਾਣੇ ਨੂੰ ਜੁਲ ਕਹਿ ਸਕ ਕੱਚਾ ਦੇ ਅਲਫਾਜ਼ ਤੁਹਾਨੂੰ ਮੈਂ ਹੋਰ ਵੀ ਦੱਸਣ ਜਿਸ ਵੇਲੇ ਮੈਂ ਇੱਥੇ ਆਇਆ ਤਾਂ ਮੈਂ ਇਸ ਸਮੇਂ ਜਿਹੜਾ ਪਹਿਲਾ ਫੈਕਟ ਲੱਗਿਆ ਇਸ 'ਤੇ ਮੈਨੇ ਪੜ੍ਹਿਆ ਇਸ 'ਚ ਅਮਨ ਦਾ ਜ਼ਿਕਰ ਹੈ ਕੱਲ੍ਹ ਰਾਤ ਨੂੰ ਮੈਂ ਕਲਾਬਾੜੀ 'ਚ ਇੱਕ ਮੰਦਰ 'ਚ ਗਿਆ ਦੀਵਾਲੀ ਦੇ ਪ੍ਰੋਗਰਾਮ 'ਤੇ ਉੱਥੇ ਮੈਨੂੰ ਗੱਲ ਕੀਤੀ ਜਿਹੜੀ ਮੈਂ ਹੁਣ ਰਿਪੀਟ ਕਰਨਾ ਚਾਹੁੰਦਾ ਮੈਨੇ ਕਿਹਾ ਕਿ ਤੁਸੀਂ ਇਹ ਦੇਖੋ ਕਿ ਸਾਰੀ ਦੁਨੀਆ ਜਿੰਨੇ ਵੀ ਮਜ਼ਾਹਬ ਹਨ ਉਹ ਹਿੰਦੂ ਹੈ
ਉਹ ਵੀ ਅਮਨ ਦੀ ਗੱਲ ਕਰਦਾ, ਮੁਸਲਮਾਨ ਹੈ ਉਹ ਵੀ ਅਮਨ ਦੀ ਗੱਲ ਕਰਦਾ, ਸਿੱਖ ਹੈ ਉਹ ਵੀ ਅਮਨ ਦੀ ਗੱਲ ਕਰਦਾ, ਈਸਾਈ ਹੈ ਉਹ ਵੀ ਅਮਨ ਦੀ ਗੱਲ ਕਰਦਾ। ਅਤੇ ਸਾਰੀ ਦੁਨੀਆ ਜਿਹੜੀ ਕਿ ਇਕੱਠੀ ਹੋਈ ਹੈ, ਮੁਖਤਲਿਫ ਨਸਲਾਂ, ਮੁਖਤਲਿਫ ਜ਼ੁਬਾਨਾਂ, ਮੁਖਤਲਿਫ ਮਜ਼ਾਹਿਬ ਹਨ, ਅਗਰ ਇਹਨਾਂ ਦੇ ਕੋਈ ਲਿੰਕ, ਇਹਨਾਂ ਦੇ ਆਪਸ ਵਿੱਚ ਕੋਈ ਜੋੜ ਹੈ ਤਾਂ ਉਹ ਜਾਂ ਇਨਸਾਨੀਅਤ ਉੱਤੇ ਵੇ ਜਾਂ ਅਮਨ 'ਤੇ ਵੇ। ਇਨਸਾਨੀਅਤ ਸਮਝ ਆ ਗਈ ਜੀ ਕਿ ਸਾਰੇ ਇਨਸਾਨ ਹੈ ਅਤੇ ਇਨਸਾਨੀਅਤ ਹੈ, ਮਗਰ ਇੱਕ ਤਮਾਮ ਇੱਥੇ ਆਲਮ ਬੈਠੇ ਨੇ ਸਾਹਮਣੇ, ਅਗਰ ਤਮਾਮ ਹੀ ਮਜ਼ਾਹਿਬ ਇਹ ਕਹਿੰਦੇ ਜਨਾਬੀ ਲਈ ਕਿ ਅਮਨ ਹੋਣਾ ਚਾਹੀਦਾ, ਤਾਂ ਫਿਰ ਅਮਨ ਕਿਉਂ ਨੇਗਾ? ਉਹ ਇਸ ਵਾਸਤੇ ਨਹੀਂਗਾ ਕਿ ਜੋ ਇਹ ਕੰਮ ਕਰਦੇ ਪਏ ਉਹਨਾਂ ਦਾ ਮਜ਼ਹਬ ਹੀ ਕੋਈ ਨਹੀਂਗਾ। ਯਾਨੀ ਆਪਣੇ ਆਪ ਨੂੰ ਮੁਸਲਮਾਨ ਕਹਿ ਸਕਣ ਅਤੇ ਗੋਡਿਆਂ 'ਚ ਰੱਖ ਕੇ ਅਗਲੇ ਦੇ ਸਿਰ 'ਤੇ ਉਹਨਾਂ ਦੇ ਸਿਰ 'ਤੇ ਹਲਾਲ ਕਰ ਦੇਣ, ਕਬਰੋਂ 'ਚੋਂ ਮਈਤਾਂ ਨੂੰ ਨਿਕਾਲ ਕੇ ਅਤੇ ਉਤਾਰ ਕੇ ਦੇ ਉਹ ਦਰਖਤਾਂ ਨਾਲ ਪੇ ਟੰਗ ਦੇਣ, ਤਾਂ ਇਹਨਾਂ ਦਾ ਕੀ ਮਜ਼ਹਬ ਹੈ? ਹੁਣ ਕੋਈ ਈਸਾਈ ਹੈ ਤਾਂ ਈਸਾਈ ਵੀ, ਈਸਾ ਅਲੈਹਿ ਸਲਾਮ ਵੀ ਤਾਂ ਇਹੀ ਕਿਹਾ ਜਨਾਬ ਜੀ ਕਿ ਇੱਕ ਤਰਫ ਅਗਰ ਤੱਪਰ ਮਾਰੇ ਤਾਂ ਦੂਆ ਗੱਲ ਉਸ ਸਾਹਮਣੇ ਕਰੋ। ਹਿੰਦੂ ਦਹਿਸ਼ਤਗਰਦੀ ਕਰਦੇ ਨਹੀਂ, ਅਤੇ ਇਹ ਹਿੰਦੂ ਜ਼ੁਬਾਨ ਅਦਬ, ਸਕਾਫਤ ਅਤੇ ਸਮਾਜੀ ਤਰੱਕੀ ਦੇ ਜ਼ਰੀਏ ਅਮਨ ਦਾ ਫਰੋਗ ਚਾਹੁੰਦੀ ਹੈ। ਇਹ ਅੱਛਾ ਸਲੋਗਨ ਹੈ। ਔਰ ਤੁਸੀਂ ਵੀ ਦੇਖੋ ਕਿ ਮੁਸਲਮਾਨ ਹੁੰਦੇ ਨੇ ਨਾਤੇ ਤਾਂ ਮੁਖਤਲਿਫ ਜ਼ੁਬਾਨਾਂ ਤੁਸੀਂ ਬੋਲਦੇ ਪਏ ਹੋ, ਮਗਰ ਮੈਂ ਤੁਹਾਨੂੰ ਇਹ ਵੀ ਗੱਲ ਦੱਸਾਂ ਕਿ ਮੇਰਾ ਆਪਣੀ ਜ਼ਿੰਦਗੀ ਦਾ ਮੁਸ਼ਾਹਿਦਾ ਹੈ, ਮੇਰੀ ਕਾਫੀ ਉਮਰ ਹੋ ਗਈ ਹੈ ਹੁਣ। ਅਗਰ ਬਣੇ ਸਹੀ ਮਾਨੇ 'ਚ ਅਮਨ ਪਸੰਦ ਲੋਕ ਦੇਖਣ ਤਾਂ ਇਨਕੋ ਬੋਲਣ ਵਾਲੇ ਦੇਖਣ, ਇਹ ਮੇਰਾ ਦਾਤੀ ਨਹੀਂ। ਹੋਇਆ ਕਿ ਵੀ ਸ਼ਹਿਰ ਹੀ ਤੁਸੀਂ ਪਹਿਲੇ ਮਜੋਰਿਟੀ 'ਚ ਆਇਓ, ਹੁਣ ਮਾਇਨੋਰਿਟੀ 'ਚ ਆ ਗਏ। ਜਿਸ ਦੇ ਬਾਹਰ ਦੇ ਲੋਕ ਆ ਕੇ ਇੱਥੇ ਆਬਾਦ ਹੋਏ ਨੇ, ਉਹ ਐਸਤਾ ਐਸਤਾ ਉਹ, ਕਿਉਂਕਿ ਇਨਕੋ ਸਪੀਕਿੰਗ ਲੋਕ ਤਾਂ ਬੇਸਿਕਲੀ ਤਾਜਰ ਹਨ, ਖਵਾਜਾ ਸਾਹਿਬ ਬੈਠੇ ਹਨ। ਹੁਣ ਪਿਸ਼ਾਵਰ ਨੂੰ 2500 ਸਾਲ ਹੋ ਗਿਆ, ਅਤੇ 2500 ਸਾਲ ਤੋਂ ਤਾਰੀਖ ਦੱਸਦੀ ਪਈ ਕਿ ਮੌਜੂਦ ਹੈ ਇਸ ਕੋਲੋਂ, ਯਾਨੀ ਤਾਰੀਖ ਤੋਂ ਉਸ ਹਿਸਾਬ 'ਤੇ ਦੱਸਦੀ ਨੇ ਕਿ ਉਹਨੂੰ ਕੋਈ ਨਿਸ਼ਾਨਦੇਹੀ ਕਿਤੇ ਕੀਤੀ ਜਾਵੇ, ਉਸ ਕੋਲੋਂ ਪਹਿਲੇ ਕਦੇ ਤੈਨੂੰ ਸਾਨੂੰ ਤਾਂ ਨਹੀਂ ਪਤਾ। ਇੱਕ ਉਹ ਜ਼ਮਾਨਾ ਹੈ ਕਿ ਇਹ ਸ਼ਹਿਰ ਦੇ ਇਰਦ ਗਿਰਦ ਜਿਹੜੀ ਦੀਵਾ, ਉਸ ਵਿੱਚ ਫਿਰ ਜੇ ਦਰਵਾਜ਼ੇ, ਕੁਆਟੀ ਦਰਵਾਜ਼ਾ, ਲਾਹੌਰੀ ਦਰਵਾਜ਼ਾ, ਜਿੱਥੇ ਵੀ ਹਨ, ਇਹ ਮਗਰਬ ਦੀ ਜ਼ਾਂ ਦੇ ਨਾਲ ਬੰਦ ਕਰ ਦਿੱਤੇ ਜਾਂਦੇ ਹੈ। ਇਹ ਮੈਂ ਗੱਲ ਕਰਨਾ, ਮੈਂ ਆਪਣੀ ਸਕਾਫਤ ਦੀ ਔਰ ਆਪਣੀ ਤਾਰੀਖ ਦੀ ਗੱਲ ਕਰਨਾ ਪਿਆ। ਫਿਰ ਐਸਾ ਟਾਈਮ ਆਇਆ ਜਨਾਬ ਅਲੀ ਕਿ ਉਹ ਦਰਵਾਜ਼ੇ ਕਿ ਬੰਦ ਕੀਤੇ ਜਾਵਣ, ਉਹ ਤਾਂ ਅਗਲੇ ਨੇ ਦੀਵਾਰ ਵੀ ਤੋੜ ਕੇ ਅਤੇ ਉਸ ਵਿੱਚ ਵੀ ਦੁਕਾਨਾਂ ਬਣਾਉਣੀ ਸ਼ੁਰੂ ਕਰ ਦਿੱਤੀ, ਦੀਵਾਰ ਹੀ ਨਹੀਂ ਰਹੀ ਤਾਂ ਦਰਵਾਜ਼ੇ ਦੀ ਗੱਲ ਕੌਣ ਕਰ ਸਕੇ? ਬਹਰਹਾਲ ਤੁਹਾਨੂੰ ਜਿਸ ਵੇਲੇ ਇਹ ਕਿਹਾ ਮੇਰੇ ਮੁਤਾਰਫ ਵਿੱਚ ਕਿ ਬਈ ਇਹ ਪਿਸ਼ਾਵਰ ਦਾ ਸਕੂਤ ਹੈ, ਹਕੀਕਤ ਇਹੀ ਹੈ। ਆਈ ਐਮ ਪ੍ਰਾਊਡ ਟੂ ਬੀ ਦਿਸ ਸਨ ਆਫ ਦਿਸ ਸੋਇਲ। ਔਰ ਜਿਸ ਵੇਲੇ ਵੀ, ਬਲਕਿ ਤੁਹਾਨੂੰ ਇਹ ਪਤਾ ਕਿ ਮੈਂ ਇੱਕ ਦਿਨ ਜ਼ਿਆਉਦੀਨ ਸਾਹਿਬ ਨੂੰ ਕਿ ਪਤਾ ਕਿ ਉਸਨੇ ਮੈਨੂੰ ਟੈਲੀਫੋਨ ਕਰਕੇ ਕਿਹਾ ਕਿ ਮੇਰੇ ਕੋਲ ਇੱਕ ਖਤ ਆਇਆ ਇਨਕੋ ਬੋਰਡ ਦਾ ਅਤੇ ਉਰਦੂ 'ਚ ਲਿਖ ਹੋਇਆ। ਉਸ ਕੋਲੋਂ ਬਾਅਦ ਫਿਰ ਮੇਰੇ ਖਿਆਲ ਇਹਨਾਂ ਦੀ ਖਤੋ ਕਿਤਾਬਤ ਜਿਹੜੀ ਹੈ ਉਹ ਸ਼ਾਇਦ ਇਨਕੋ 'ਚ ਨੇ ਕੀਤੀ ਹੋਵੇ। ਅਗਰ ਤੁਸੀਂ ਇਨਕੋ ਦਾ ਸਹੀ ਫਰੋਗ ਚਾਹੁੰਦੇ ਹੋ, ਇਨਕੋ ਦੀ ਮਹਿਫਲਾਂ ਕਰਾਓ। ਮੈਂ ਆਖਰ 'ਚ ਆਪਣੀ ਤਰਫੋਂ ਇਨਕੋ ਬੋਰਡ ਨੂੰ ਇੱਕ ਦਾਵਤ ਦੇਣਾ ਚਾਹੁੰਦਾ। ਪ੍ਰੋਗਰਾਮ ਤੁਸੀਂ ਬਣਾਓ ਔਰ ਅਨਕਰੀਬ ਜ਼ਾਹਿਰ ਮੁਹਰਮ ਕੋਲੋਂ ਬਾਅਦ ਹੀ ਪਿਸ਼ਾਵਰ 'ਚ ਇੱਕ ਸ਼ਾਨਦਾਰ
موسیقی دے تمام کی تکرساں جس وچ سید پارس تو علاوہ اور بھی کئی ایسے لوگ ہیں وہ ضرور پشتو بھی گاون اردو بھی گاون پنجابی دے گیت بھی سناون مگر لازمی یہ ہے کہ اس وچ ان کو بھی سننے نو ملے انہیں اس قسم کی گیٹ ٹوگیدر ہو ایک شام ہوئے کہ جی صاحب کوئی لطیفہ سنا پین کوئی نظم سنا دے پین کوئی غزل سنا پہ کوئی یوگ تو ایک محفل میں کرنا چاہنا اگر تسی اس ارینج کرو تو اس تمام تر جی سپانسرشپ ہے یا خرچہ ہے اور ٹوریزم کارپوریشن خیبر پختونخوا برداشت کر سی اور جس جگہ تے تسی چاہو تو اس نو کر سکتے ہو اور اسی اس نو سپانسر کر سی تسی بولو اور ان الفاظ نال کے تونے میں قریشی صاحب کہاں کہ تونے ایک بہت بڑا کام کی کیتا ہے نے ان کو ختم ہونے سے بچا لیتا ہے اور یہ تو پہلا قدم ہے اس کو لگے پھر ان اور جو بھی حسن میں جس لیے تھوڑے نال ملا تو تھوڑا نے کہا جی کہ واحد حکومت بندے میں بحثیت منسٹر تھوڑے نال نہیں ملا بحثیت پشوری تو رنگ ملا اج منسٹر کر لو سا مگر مرد دم تک پشوری تو رہ سن تو منو فخر منسٹر ہونے دیں گا منو فخر ہونے دے کہ میں اتنے پیدا ہوں اسی دھرتی چ اتھے مر جانا ہے اتھے دفنا دینا ہے خدا تہاڈے تمام جتنے بھی اتھے موجود ہیں خدا تہاڈا حامی و ناصر ہوئے خدا تہاڈے گھراں تے تہاڈے بچیاں تے بزرگاں تے اپنا کرم کرے خدا ساڈے شہر تے اپنا کرم کرے او خدا کو لئی دعا ہوئے کہ دہشت گردی ختم ہوئے اور دوبارہ سی امن آوے اس خوبصورت اور پیارے شہر چ خوش رہو تے صدا آباد رہو مہربانی